सदा सलाही प्यारे हे वाहिगुरु करते पुरख परमेसर जी, मेरी मंग यह है कि मैं सदा ही तेरा नाम जपता रहा, सदा तेरी सिफत करता रहा। तो कि चिर सिफत करता रहा, जिस चिर घट अंतर है सासा, जिन्ना चिर मेरे शरीर के सवास चलते ने, ये मेरी मंग पूरी कर दो महाराज, कि जिन्ना चिर मेरे सवास चलते ने उन्ना चिर ही मैं जपता रहा सतनाम श्री वाहिगुरु। यह है मंग अकाल पुरख परमेसर दे सारिया दियां मंगा ने, साडियां तुहाडियां सारी दुनिया दियां मंगा ने, संतां महापुरखां गुरमुखां दियां मंगा ने, ते गुरु पातशाहियां दियां भी मंगा हैगियां ने। मंग नहीं कदी किसे दी मरदी, यह मंगा ही इदां ही रहिंदियां ने। पर गल यह आ, जदों कोई बंदा धर्म के मार्ग से तुरदा, गुरु की संगत करता, जदों कोई बड़ी श्रद्धा ते प्यार नाल गुरु के बचन सुनदा विचारदा ना, उन्हां लोकां दीआं मंगां फिर शुद्ध हो जांदीआं ने। मंगदे ते वह भी इदां ही ने, मंगी जांदे आ, वह भी मंगी जांदे आ, दुनिया भी मंगदी आ, गुरु गुरमुख संत महापुरख सारे मंगदे आ। पर मंगण मंगण विच फिर फर्क पै जांदा, दुनिया के लोगों की गल पैसे ते शुरू हो के ते पैसे ते मुक जांदी, उन्हां दी गल दुनियादारी की वड्याई चतराई उपमा लोगों की उपमा उस उत्थों शुरू हो के ते उत्थे ही उन्हां दी मुक जांदी है। पर जिहड़ा गुरमुख है, जिहड़ा बंदगी वाला है, वह तुरदा दुनिया तो ही है, क्योंकि दुनिया में पैदा होया, दुनिया में रहा, वो तुरदा दुनिया जी है। पर तुरद्या तुरद्या मंगद्या मंगद्या उहदियां मंगां बड़िया पवित्र मंगा हो जांदियां, बड़ी उच्ची सुची मंग उहदी हो जांदी है। जिवें गुरु अर्जन देव जी मंग रहे आ, मारे कहिंदे ने अंतर जामी पुरख बिधाते सरदा मन की पूरे, मेरी सरदा पूरी करो जी, मेरी मंग पूरी करो। की मंगया, नानक दास यह सुख मंगै मुखो कर संतन की धूरे। मेरी यह मंग आ, जेडे तेरे संत महापुरख जेडे तेरे गुरमुख नाम जपण वाले ने, मैनू उन्हां दी संगत विच बहण दा मौका दे। मैं दुनिया विच नहीं रलना चाहुंदा, ते दुनियादार लोग जेडे ने वह दुनिया नू मंगदे, वह बंदगी वालियां दे लागे नहीं पैंदे, उन्हां नू उत्थे घबराहट हुंदी है। क्यों क्यों हुंदी है? क्योंकि मारे कहिंदे ने उत्थे सचो ही सच निबड़ा, उत्थे सच की विचार की जाती, जिथे दुनियादार बंदा घड़ी भी नहीं बह सकता, जे बहूगा तो मन उचाट हो जाएगा, वो आखूगा जां ये उठ के चले जाण जां मैं उठ अहीं उठ के चले जाइए। भाई गुरदास जी ने जिवें आख्या कि अमली रचन अमलियां, सोफी सोफी मेल करन दे, अमली बंदे अमलियां च बह के खुश हुंदे ने, ते सोफी बंदे सोफियां च बह के खुश हुंदे ने। दुनियादार बंदे दुनिया दे विच बह के खुश हुंदे ने, ते गुरमुख प्यारे गुरमुखां दे विच बह के खुश हुंदे। मुड़ के फिर समा आउंदा भी दुनिया वालियां दीआं मंगां दुनिया तक ही रह जांदियां ने, ते गुरमुख बंदा दुनिया तो अगे जा के मंगदा है। पर मंगण दी जात जे गुरु परमेसर दवे किसे नूं ते फिर नहीं, ते कई वारी समय बड़े चंगे बणदे ने, मंगण वालियां कोलों मंगिया ही नहीं जांदा। संगत कर करके बंदा सियाणा हुंदा, पता लगता भी की मंगना, नहीं तो उदा नहीं पता लगता बंदे नूं भी मंगना की है। साडे नशहरे संत स्वर्ण सिंह जी कीर्तन करदे आ, कोई गल दसदे हुंदे सी, उहदे हुंदे सी, जिन्ना चिर बंदा बाणी नहीं पढ़ता
ਜਿੰਨਾ ਚਿਰ ਬੰਦਾ ਸੰਗਤ ਵਿੱਚ ਬਹਿ ਕੇ ਸ਼ਬਦ ਦੀ ਵਿਚਾਰ ਨਹੀਂ ਸੁਣਦਾ, ਉਹਨੂੰ ਮੰਗਣ ਦਾ ਪਤਾ ਹੀ ਨਹੀਂ ਲੱਗੂਗਾ ਵੀ ਕੀ ਮੰਗਣਾ ਹੈ। ਉਹ ਕਹਿੰਦੇ ਆ ਵੀ ਕਿਸੇ ਦੇ ਘਰ ਵਿੱਚ ਗਰੀਬੀ ਸੀ ਅਤੇ ਦੋ ਜੀ ਅਤੇ ਇੱਕ ਉਹਨਾਂ ਦਾ ਬੱਚਾ ਅਤੇ ਰੋਟੀ ਦਾ ਡੰਗ ਦਵਾਲਾ ਉਹਨਾਂ ਦਾ ਪੂਰਾ ਨਹੀਂ ਸੀ ਹੁੰਦਾ ਅਤੇ ਉਹਨਾਂ ਤਿੰਨਾਂ ਨੇ ਸੋਚਿਆ ਵੀ ਕਿੰਨੇ ਕਿੰਨੇ ਦਿਨ ਭੁੱਖੇ ਰਹਿੰਦੇ ਹਾਂ, ਸਰੀਰਾਂ ਦਾ ਬੜਾ ਮਾੜਾ ਹਾਲ ਹੋ ਗਿਆ ਅਤੇ ਭੁੱਖ ਨਾਲ ਮਰਨ ਨਾਲੋਂ ਚੰਗਾ ਵਾ ਵੀ ਬਾਹਰ ਜੰਗਲ 'ਚ ਚਲੀਏ ਅਤੇ ਉੱਥੇ ਤਪ ਕਰਕੇ ਮਰ ਜਾਈਏ, ਆਪੇ ਰੱਬ ਦੇ ਨਾਂ ਲੱਗ ਜਾਵਾਂਗੇ, ਕੁਝ ਨਾ ਕੁਝ ਤਾਂ ਚਲੋ ਫਾਇਦਾ ਹੋਊਗਾ ਹੀ ਨਾ। ਉਹ ਦੋਵੇਂ ਜੀ ਅਤੇ ਉਹਨਾਂ ਨੇ ਆਪਣਾ ਇੱਕ ਬੱਚਾ ਲੈ ਕੇ ਅਤੇ ਉਹ ਤਪ ਕਰਨ ਵਾਸਤੇ ਚਲੇ ਗਏ ਜੰਗਲ ਵਿੱਚ। ਜਦੋਂ ਉੱਥੇ ਗਏ ਹੁਣ ਬੰਦਗੀ ਕਰ ਕੀਤੀ ਉਹਨਾਂ ਨੇ ਦੁਨੀਆ ਤੋਂ ਨਿਰਾਸ਼ ਹੋ ਕੇ, ਵੀ ਦੁਨੀਆ ਦੇ ਵਿੱਚ ਆਸ ਜਿੰਨਾ ਚਿਰ ਦੁਨੀਆ ਦੀਆਂ ਆਸਾਂ ਮੁੱਕਦੀਆਂ ਨਹੀਂ ਉਹਨਾਂ ਚਿਰ ਇੱਧਰੋਂ ਕੁਛ ਮਿਲਦਾ ਨਹੀਂ, ਦੁਨੀਆ ਤੋਂ ਤਾਂ ਨਿਰਾਸ਼ ਹੋ ਗਏ ਸੀ। ਅਤੇ ਨਾਮ ਜਪਦਿਆਂ ਜਪਦਿਆਂ ਜਿਸ ਉਹਨਾਂ ਨੇ ਪੀਰ ਦੀ ਆਰਾਧਨਾ ਕੀਤੀ ਉਹ ਮੁਸਲਮਾਨ ਧਰਮ ਦੀ ਗੱਲ ਸੀ ਅਤੇ ਉਹ ਉਹਨਾਂ ਦਾ ਪੈਗੰਬਰ ਆ ਗਿਆ ਸਾਹਮਣੇ। ਉਹ ਆਉਂਦਾ ਵੀ ਦੱਸੋ ਕੀ ਚਾਹੀਦਾ ਤੁਹਾਨੂੰ। ਉਹ ਤਿੰਨ ਜਾਣੇ ਸੀ ਅਤੇ ਉਹਨੇ ਆਖਿਆ ਵੀ ਤਿੰਨ ਜਾਣੇ ਜੇ ਇੱਕ ਇੱਕ ਮੰਗ ਤਿੰਨੇ ਜਾਣੇ ਮੰਗ ਲਓ ਜੋ ਮੰਗਣਾ ਅਤੇ ਜੋ ਕਹੋਗੇ ਉਸ ਵੇਲੇ ਪੂਰੀ ਹੋ ਜਾਊ। ਹੁਣ ਮੰਗਣ ਦਾ ਵਿਚਾਰਿਆਂ ਨੂੰ ਪਤਾ ਨਹੀਂ ਸੀ, ਘਰੋਂ ਉੱਠ ਕੇ ਆਏ ਅਤੇ ਉਹ ਸਭ ਤੋਂ ਪਹਿਲਾਂ ਉਹ ਬੀਬੀ ਕਹਿੰਦੀ ਆ ਵੀ ਮੈਂ ਮੰਗ ਲੈਂਦੀ ਹਾਂ। ਉਹ ਕਹਿੰਦਾ ਵੀ ਹਾਂਜੀ ਤੁਸੀਂ ਮੰਗ ਲਓ। ਉਹਨੇ ਕਿਹਾ ਵੀ ਜੇ ਖੁਸ਼ ਹੋਏ ਹੋ ਤਾਂ ਇਹ ਤਾਂ ਕਰੋ ਵੀ ਗਰੀਬੀ ਵਿੱਚ ਬੜਾ ਟਾਈਮ ਕੱਢਿਆ, ਨਾ ਕੋਈ ਲੀੜਾ ਕੱਪੜਾ ਚੱਜਦਾ ਮਿਲਿਆ, ਨਾ ਕਿਤੇ ਮੂੰਹ ਸਾਫ਼ ਹੋਇਆ ਸਾਡੇ ਕੋਲ, ਇਹ ਤਾਂ ਕਰੋ ਮੇਰਾ ਰੂਪ ਇੰਨਾ ਸੋਹਣਾ ਬਣਾ ਦਿਓ ਅਤੇ ਕੀਮਤੀ ਕੱਪੜੇ ਤਾਂ ਸਿਰ ਤੋਂ ਪੈਰਾਂ ਤੱਕ ਮੈਨੂੰ ਗਹਿਣਿਆਂ ਨਾਲ ਭਰ ਦਿਓ। ਉਹ ਕਹਿੰਦੇ ਵੀ ਠੀਕ ਆ, ਖੁਦਾ ਕਿਰਪਾ ਕਰੇ ਇੱਦਾਂ ਹੀ ਹੋਵੇ। ਉੱਦਾਂ ਹੀ ਹੋ ਗਿਆ, ਉਸੇ ਵੇਲੇ ਉੱਦਾਂ ਹੀ ਹੋ ਗਿਆ। ਉਹਦੇ ਕੱਪੜੇ ਸੋਹਣੇ, ਰਾਣੀਆਂ ਮਹਾਰਾਣੀਆਂ ਵਰਗਾ ਉਹਦਾ ਟੌਰ ਬਣ ਗਿਆ। ਜਦੋਂ ਉਹਦਾ ਟੌਰ ਬਣ ਗਿਆ ਤਾਂ ਉਹ ਆਪਣੇ ਘਰ ਵਾਲੇ ਨਾਲੋਂ ਵੱਖਰੀ ਹੋ ਕੇ ਬਹਿ ਗਈ ਉਸੇ ਵੇਲੇ ਵੀ ਇਹ ਕੌਣ। ਉਹ ਲਿਬੜੇ ਤਿਬੜੇ ਲੋਕ ਸੀ ਦੋਵੇਂ ਜਾਣੇ ਬੈਠੇ, ਉਹਨਾਂ ਨੂੰ ਵੱਖਰੀ ਉਹ ਉੱਥੇ ਜਾ ਕੇ ਖਲੋ ਗਈ। ਉੱਧਰੋਂ ਕਿਸੇ ਸਹਿਜਾਦੇ ਦਾ ਕਾਫਲਾ ਆਇਆ ਅਤੇ ਉਹਨੇ ਸਹਿਜਾਦੇ ਨੇ ਵੇਖਿਆ ਵੀ ਬਹੁਤ ਖੂਬਸੂਰਤ ਰਾਣੀ ਰਾਹ ਵਿੱਚ ਖਲੋਤੀ ਹੋਈ ਹੈ। ਉਹ ਕਹਿੰਦਾ ਵੀ ਮਹੱਲਾਂ ਵਿੱਚ ਚੱਲੇਗੀ ਮੇਰੇ ਨਾਲ, ਮੈਂ ਤੇਰੇ ਨਾਲ ਸ਼ਾਦੀ ਕਰ ਲੂੰਗਾ। ਅਤੇ ਉਹ ਕਹਿੰਦੀ ਵੀ ਚਲੋ ਠੀਕ ਆ। ਉਹਦੇ ਮਗਰ ਹੀ ਉਹਦੇ ਘੋੜੇ 'ਤੇ ਬਹਿ ਗਈ ਨਾਲ ਨਾਲ ਫੌਜਾਂ ਅਤੇ ਤੁਰ ਪਏ ਉਹ ਗੱਲਾਂ ਕਰਦੇ। ਬੰਦਾ ਆਵਾਜ਼ਾਂ ਮਾਰਦਾ ਰਹਿ ਗਿਆ ਪਰ ਉਹਨੇ ਧਿਆਨ ਨਹੀਂ ਕੀਤਾ। ਮੁੜ ਕੇ ਫਿਰ ਬੰਦੇ ਦੀ ਵਾਰੀ ਆਈ, ਉਹ ਕਹਿੰਦਾ ਵੀ ਤੂੰ ਵੀ ਮੰਗ ਲਾ ਭਰਾ, ਹੁਣ ਉਹ ਤਾਂ ਚੱਲ ਗਈ ਗੱਲ ਵੱਖਰੀ ਹੈ, ਤੂੰ ਵੀ ਮੰਗ। ਉਹ ਕਹਿੰਦਾ ਜੀ ਮੈਂ ਇਹ ਮੰਗਣਾ ਵਾ ਵੀ ਵੇਖੋ ਅਸੀਂ ਘਰੋਂ ਇਕੱਠੇ ਆਏ ਸਾਂ, ਜਰਾ ਕੁ ਹੱਥ ਸੌਖਾ ਸਾਹ ਸੌਖਾ ਹੋਇਆ ਅਤੇ ਉਹ ਪਰਿਵਾਰ ਨੂੰ ਭੁੱਲ ਹੀ ਗਈ ਹੈ। ਇਹ ਜਿਹੜੀ ਮੇਰੀ ਘਰ ਵਾਲੀ ਹੈ ਨਾ, ਇਹਦਾ ਮੂੰਹ ਸੂਰੀ ਦਾ ਹੋ ਜਾਣਾ ਚਾਹੀਦਾ। ਦੁੱਧ ਵੀ ਇਹ ਕਿਹੜੀ ਗੱਲ ਆ, ਹੁਣੇ ਹੋ ਜਾਂਦਾ। ਉਹਦਾ ਧੜ ਅਤੇ ਬੰਦੇ ਦਾ ਰਹਿ ਗਿਆ ਅਤੇ ਮੂੰਹ ਸੂਰੀ ਦਾ ਹੋ ਗਿਆ। ਅਤੇ ਉਹ ਜਿਸ ਰਾਜਕੁਮਾਰ ਨੇ ਮਗਰ ਬਿਠਾਈ ਸੀ ਗੱਲਾਂ ਕਰਦੀ ਕਰਦੀ, ਜਦੋਂ ਉਹਨੇ ਪਿਛਾਂਹ ਨੂੰ ਝਾਤੀ ਮਾਰੀ ਵੀ ਇਹ ਤਾਂ ਕੋਈ ਬਲਾਵ ਆ, ਹੁਣੇ ਹੀ ਇਸਤਰੀ ਰੂਪ ਸੀ, ਹੁਣੇ ਹੀ ਹੋਰ ਕੋਈ ਰੂਪ ਬਦਲ ਗਿਆ, ਉਹਨੇ ਮਾਰੀ ਬਾਂਹ ਅਤੇ ਘੋੜੇ ਤੋਂ ਉਹਨੇ ਥੱਲੇ ਸੁੱਟਤੀ। ਜਦੋਂ ਥੱਲੇ ਸੁੱਟਤੀ ਤਾਂ ਸਿਰ ਨੀਵਾਂ ਕਰਕੇ ਨਿੰਮੋ ਝਾੜੀ ਹੋ ਕੇ ਫਿਰ ਉੱਥੇ ਹੀ ਆ ਗਈ। ਮੰਗਣਾ ਵੀ ਜੇ ਨਾ ਆਵੇ ਤਾਂ ਕੀ ਹੋ, ਬੜੇ ਬੜੇ ਮੌਕੇ ਵਧੀਆ ਜਿਹੜੇ ਹੱਥੋਂ ਨਿਕਲ ਜਾਂਦੇ ਆ। ਉਹ ਮੁੜ ਕੇ ਜਦੋਂ ਉੱਥੇ ਹੀ ਆ ਗਈ ਅਤੇ ਮੁੜ ਕੇ ਤੀਜੀ ਮੁੰਡੇ ਦੀ ਵਾਰੀ ਆਈ ਅਤੇ ਮੁੰਡੇ ਨੂੰ ਉਹ ਕਹਿੰਦਾ ਵੀ ਪੁੱਤ ਤੂੰ ਵੀ ਮੰਗ। ਉਹ ਕਹਿੰਦਾ ਜੀ ਮੰਗਣਾ ਕੀ ਆ, ਇੱਦਾਂ ਕਿਰਪਾ ਕਰੋ ਵੀ ਇਹ ਮੰਗਣ ਮੁੰਗਣ ਨਾਲ ਬੜੀ ਮੁਸ਼ਕਲ ਆ ਜਾਂਦੀ ਆ, ਜਿੱਦਾਂ ਦੇ ਅਸੀਂ ਘਰੋਂ ਆਏ ਸਾਂ ਸਾਨੂੰ ਉੱਦਾਂ ਦੇ ਕਰ ਦਿਓ, ਮੇਰੀ ਮਾਂ ਦਾ ਮੂੰਹ ਠੀਕ ਹੋਵੇ ਤਾਂ ਅਸੀਂ ਆਪਣੇ ਘਰ ਨੂੰ ਜਾਈਏ। ਅਤੇ ਉਹ ਕਹਿੰਦਾ ਚਲੋ ਠੀਕ ਆ। ਉਹ ਮਾਂ ਫਿਰ ਪਹਿਲੇ ਵਰਗੀ ਬਣ ਗਈ, ਜਿੱਦਾਂ ਦੇ ਘਰੋਂ ਆਏ ਸੀ ਉੱਦਾਂ ਦੇ ਖਾਲੀ ਚਲੇ ਗਏ। ਮੌਕਾ ਬੜਾ ਚੰਗਾ ਸੀ, ਮੰਗਿਆ ਗਿਆ ਹੀ ਨਹੀਂ ਵੀ ਕੀ ਮੰਗਣਾ ਕੀ। ਮਹਾਰਾਜ ਗੁਰੂ ਅਰਜਨ ਦੇਵ ਜੀ ਕਹਿੰਦੇ ਆ ਜਿੰਨਾ ਚਿਰ ਗੁਰੂ ਪਰਮੇਸ਼ੁਰ ਕਿਰਪਾ ਨਾ ਕਰੇ ਉਨਾ ਚਿਰ ਮੰਗਣ ਦੀ ਜਾਚ ਹੀ ਨਹੀਂ ਆ ਸਕਦੀ, ਪਤਾ ਹੀ ਨਹੀਂ ਲੱਗ ਸਕਦਾ ਵੀ ਬੰਦੇ ਨੂੰ ਮੰਗਣਾ ਕੀ ਆ ਅਤੇ ਅਸਲ ਮੰਗ ਕੀ ਆ, ਮੰਗਣਾ ਕੀ ਆ। ਗੁਰੂ ਅਰਜਨ ਦੇਵ ਜੀ ਮਹਾਰਾਜ ਧਨਾਸਰੀ ਰਾਗ ਦੇ ਵਿੱਚ ਦੱਸ ਰਹੇ ਆ ਵੀ ਸੰਗਤ ਕਰਦਿਆਂ ਕਰਦਿਆਂ ਜਦੋਂ ਕੋਈ ਬੰਦਾ ਸਿਆਣਾ ਹੋਊਗਾ ਤਾਂ ਉਹ ਫਿਰ ਇਹ ਗੱਲ ਮੰਗੂਗਾ ਭਈ ਮੰਗੋ ਰਾਮ ਤੇ ਇੱਕ ਦਾਨ, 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 ਮੰਗੋ ਵਾਹਿਗੁਰੂ ਜੀ ਦੇ ਕੋਲੋਂ ਮੈਂ।
मैं एक दान मंग रहा। की मंग रहा है? कि सगल मनोरथ पूरन होवे है, सगल मनोरथ पूरन होवे है, सगल मनोरथ पूरन होवे, सगल मनोरथ पूरन होवे। सिमरो तुमरा नाम, मांगो राम ते एक दान, राम ते एक दान, मांगो राम ते एक दान, दान मांगो राम ते एक दान। ये दान है आप जी दे करो मंगन आए हैं महाराज, के सगल मनोरथ पूर्ण होवे हैं। महाराज नाम ते चाहिदा, पर नाम दे नाल नाल घर विच गरीबी नहीं चाहिदी, नाम दे नाल नाल तंगियां तुरशियां नहीं चाहिदियां महाराज, क्योंकि आप जी दा ये फरमान है जिन्हां दे घरां विच लोड़ तो ज़्यादा बहुती है माया, ਉਹ ਉਦਾਂ ਹੰਕਾਰੇ ਹੋਏ ਨੇ ਅਤੇ ਉਹਨਾਂ ਨੂੰ ਫਿਕਰ ਪਿਆ ਹੋਇਆ ਵੀ ਕਿਤੇ ਮੋਕੀ ਨਾ ਜਾਵੇ, ਕਿਤੇ ਘਾਟੀ ਨਾ ਜਾਵੇ। ਜਿਨ੍ਹਾਂ ਦੇ ਘਰ ਵਿੱਚ ਹੈ ਨਹੀਂ ਗੀ, ਉਹ ਵਿਚਾਰੇ ਰਾਤ ਦਿਨ ਭਟਕਦੇ ਫਿਰਦੇ ਆ ਵੀ ਮਾਇਆ ਆਵੇ, ਮਾਇਆ ਆਵੇ। ਮਹਾਰਾਜ ਤੁਸੀਂ ਕਿਰਪਾ ਕਰੋ, ਇੱਦਾਂ ਦੀ ਅਵਸਥਾ ਬਣਾਓ ਵੀ ਲੋੜਾਂ ਥੋੜ੍ਹਾਂ ਪੂਰੀਆਂ ਹੁੰਦੀਆਂ ਰਹਿਣ, ਅਤੇ ਮੈਂ ਆਪ ਜੀ ਦੇ ਚਰਨੀ ਲੱਗ ਕੇ ਜਪਦਾ ਰਹਾਂ, ਵਾਹਿਗੁਰੂ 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 ਵਾਹਿਗੁਰੂ। ਫਿਰ ਇੱਥੇ ਮੰਗ ਮੁੱਕ ਨਹੀਂ ਗਈ, ਇਸ ਤੋਂ ਅੱਗੇ ਹੋਰ ਮੰਗਿਆ। ਮਹਾਰਾਜ ਕਹਿੰਦੇ ਹੋਰ ਵੀ ਸੁਣੋ ਮਹਾਰਾਜ, ਮੇਰੀ ਮੰਗ ਅੱਗੇ ਇਹ ਆ ਕਿ ਚਰਨ ਤੁਹਾਰੇ ਹਿਰਦੈ ਵਾਸੇ ਹੈ, ਸੰਤਨ ਕਾ ਸੰਗ ਪਾਓ, ਇਹ ਮੇਰੇ 'ਤੇ ਕਿਰਪਾ ਕਰੋ ਵੀ ਮੈਂ ਤੁਹਾਡੇ ਚਰਨ ਆਪਣੇ ਹਿਰਦੇ ਵਿੱਚ ਸਦਾ ਵਸਾ ਕੇ ਰੱਖਾਂ। ਚਰਨਾਂ ਦਾ ਭਾਵ ਆ ਵੀ ਤੁਹਾਡੀ ਯਾਦ ਹਰ ਵੇਲੇ ਮੇਰੇ ਹਿਰਦੇ ਵਿੱਚ ਵਸੀ ਰਹੇ, ਭਾਵੇਂ ਮੈਂ ਘਰ ਪਰਿਵਾਰ ਵਿੱਚ ਬੈਠਾਂ, ਭਾਵੇਂ ਮੈਂ ਕਿਤੇ ਸਫ਼ਰ ਵਿੱਚ ਹਾਂ, ਭਾਵੇਂ ਮੈਂ ਕਿਤੇ ਰਿਸ਼ਤੇਦਾਰਾਂ ਵਿੱਚ ਬੈਠਾ ਹੋਇਆ। ਤੁਹਾਡੀ ਯਾਦ ਨਹੀਂ ਭੁੱਲਣੀ ਚਾਹੀਦੀ। ਜਿਨ੍ਹਾਂ ਨੂੰ ਨਹੀਂ ਭੁੱਲਦੀ ਉਹਨਾਂ ਦੀ ਨਿਸ਼ਾਨੀ ਪਤਾ ਕੀ ਹੈ? ਜਾਣ ਤਾਂ ਉਹ ਬੇਮਰਜ਼ਾਦਾ ਲੋਕਾਂ ਦੇ ਲਾਗੇ ਬਹਿੰਦੇ ਹੀ ਨਹੀਂ, ਜਿਨ੍ਹਾਂ ਦਾ ਖਾਣ ਪੀਣ ਸਹੀ ਨਹੀਂ, ਐਸਿਆਂ ਬੰਦਿਆਂ ਦੇ ਲਾਗੇ ਗੁਰਮੁਖ ਨਹੀਂ ਬਹਿੰਦਾ। ਗੁਰਮੁਖ ਕਦੀ ਰਿਸ਼ਤੇਦਾਰੀ ਦੀ ਪਰਵਾਹ ਨਹੀਂ ਕਰਦਾ, ਕਦੀ ਵੀ ਨਹੀਂ ਪਰਵਾਹ ਕਰੂਗਾ ਵੀ ਆਹ ਮੇਰੇ ਨਾਨਕੇ ਆ, ਆਹ ਮੇਰੇ ਮਾਸੀਆਂ ਚਾਚੇ ਤਾਏ ਆ। ਜੇ ਤਾਂ ਉਹਨਾਂ ਦੀ ਰਹਿਤ ਹੈ ਅਤੇ ਗੁਰਮੁਖ ਦੇ ਉਹ ਰਿਸ਼ਤੇਦਾਰ ਨੇ, ਜੇ ਉਹਨਾਂ ਦੀ ਰਹਿਤ ਨਹੀਂ, ਗੁਰਮੁਖ ਰਿਸ਼ਤੇਦਾਰੀ ਵੀ ਛੱਡਣ ਲੱਗਿਆ ਇੱਕ ਮਿੰਟ ਨਹੀਂ ਲਾਉਂਦਾ, ਕਿਉਂਕਿ ਉਹਨੂੰ ਪਤਾ ਵੀ ਗੁਰੂ ਨਾਨਕ ਦੀ ਸੰਗਤ ਵਰਗੀ ਰਿਸ਼ਤੇਦਾਰੀ ਦੁਨੀਆ 'ਤੇ ਨਾ ਕੋਈ ਹੈ ਅਤੇ ਨਾ ਕੋਈ ਆਉਣ ਵਾਲੇ ਸਮੇਂ ਵਿੱਚ ਹੋਵੇਗੀ। ਗੁਰਮੁਖਾਂ ਦੇ ਰਿਸ਼ਤੇਦਾਰ ਗੁਰਮੁਖ, ਜਿਨ੍ਹਾਂ ਲਾਗੇ ਬਹਿ ਕੇ ਗੁਰੂ ਕੀ ਗੱਲ ਸੁਣਨੀ ਅਤੇ ਗੁਰੂ ਕੀ ਗੱਲ ਨੂੰ ਵਿਚਾਰਨਾ, ਇਹੋ ਜਿਹੀ ਰਿਸ਼ਤੇਦਾਰੀ ਨੂੰ ਛੱਡਣ ਲੱਗਿਆਂ ਇੱਕ ਮਿੰਟ ਨਹੀਂ ਲਾਉਣਾ ਚਾਹੀਦਾ, ਜਿਨ੍ਹਾਂ ਦੇ ਲਾਗੇ ਬਹਿਣ ਲੱਗਿਆਂ ਤੁਹਾਡਾ ਗੁਰੂ ਨਾਲੋਂ ਸੰਬੰਧ ਟੁੱਟਦਾ ਹੋਵੇ। ਉਹ ਕਿੱਡੇ ਵੀ ਨਜ਼ਦੀਕੀ ਕਿਉਂ ਨਾ ਹੋਣ, ਇੱਕ ਮਿੰਟ ਵਿੱਚ ਛੱਡ ਦਿਓ, ਕਿਉਂਕਿ ਮਹਾਰਾਜ ਕਹਿੰਦੇ ਨਾਨਕ ਕੱਚੜਿਆਂ ਸਿਓਂ ਤੋੜ, ਢੂੰਡ ਸੱਜਣ ਸੰਤ ਪੱਕਿਆਂ, ਪੱਕੇ ਪੱਕਿਆਂ ਨੂੰ ਲੱਭੋ। ਪੱਕੇ ਕੌਣ ਆ? ਪੱਕੇ ਆ ਗੁਰੂ ਨਾਨਕ ਸਾਹਿਬ ਜੀ ਦੀ ਸੰਗਤ, ਪੱਕੇ ਉਹ ਗੁਰਮੁਖ ਜਿਹੜੇ ਆਪ ਰਹਿਤ ਰੱਖਦੇ ਨੇ ਅਤੇ ਦੂਜੇ ਨੂੰ ਰਹਿਤ ਰੱਖਣ ਦੀ ਪ੍ਰੇਰਣਾ ਦਿੰਦੇ ਆ। ਇਹੋ ਜਿਹਾ ਬੰਦਿਆਂ ਦੇ ਨਾਲ ਸਾਂਝ ਬਣਾ ਕੇ ਰੱਖੋ, ਕਿਉਂਕਿ ਮਹਾਰਾਜ ਕਹਿੰਦੇ ਨੇ ਨਾਨਕ ਕੱਚੜਿਆਂ ਸਿਓਂ ਤੋੜ, ਢੂੰਡ ਸੱਜਣ ਸੰਤ ਪੱਕਿਆਂ, ਓਏ ਜਿਉਂਦੇ ਵਿਛੜੇ ਓਏ ਮੋਇਆ ਨਾ ਜਾਹੀ ਛੋੜ। ਆ ਰਿਸ਼ਤੇਦਾਰੀਆਂ ਕਈ ਵਾਰੀ ਟੁੱਟੀਆਂ ਅਤੇ ਕਈ ਵਾਰੀ ਬਣੀਆਂ, ਮਿਲਣਾ ਚਾਹੀਦਾ। ਮੈਂ ਨਹੀਂ ਕਹਿੰਦਾ ਫਟਾਫਟ ਸਾਰੀਆਂ ਰਿਸ਼ਤੇਦਾਰੀਆਂ ਨੂੰ ਛੱਡ ਦਿਓ, ਪਰ ਸਭ ਤੋਂ ਪਹਿਲੋਂ ਤਾਂ ਪਹਿਲ ਹੀ ਇਹ ਹੋਣੀ ਚਾਹੀਦੀ ਹੈ ਕਿ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮਿਹਰ ਕਰਨ। ਹੁਣ ਅੱਗੋਂ ਨਿਆਣੇ ਘੱਟ ਹੀ ਕਿਸੇ ਦੀ ਮੰਨਦੇ ਆ, ਨਹੀਂ ਤਾਂ ਸਾਡੇ ਤੱਕ ਇਹੋ ਗੱਲ ਹੁੰਦੀ ਸੀ, ਰਿਸ਼ਤਾ ਸੰਗਤ ਵਿੱਚ ਕਰਨਾ, ਸੰਗਤ ਤੋਂ ਬਾਹਰ ਨਹੀਂ ਕਰਨਾ। ਭਾਵੇਂ ਲੜਕੀ ਵਾਲੇ ਮਾੜੇ ਆ ਅਤੇ ਭਾਵੇਂ ਲੜਕੇ ਵਾਲੇ ਮਾੜੇ, ਅਮੀਰ ਗਰੀਬ, ਉਹ ਗੱਲ ਕੋਈ ਨਹੀਂ ਮਾਇਨੇ ਰੱਖਦੀ, ਕਿਉਂਕਿ ਹਰ ਬੰਦੇ ਨੇ ਆਪਣੀ ਕਮਾਈ ਕਰਕੇ ਖਾਣਾ, ਕੋਈ ਕਿਸੇ ਨੂੰ ਕੁਛ ਨਹੀਂ ਦਿੰਦਾ। ਸਾਧ ਸੰਗਤ ਦੇ ਨਾਲ ਜਿਨ੍ਹਾਂ ਦੀ ਸਾਂਝ ਬਣੀ ਰਹੇ ਉਹਨਾਂ ਨਾਲ ਦੀ ਤਾਂ ਮੌਜ ਹੀ ਨਹੀਂ ਕੋਈ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਚਰਨ ਤੁਮਾਰਾ ਹਿਰਦੈ ਵਾਸੈ ਹੈ,
संतन का संग पाव ये मेरे ते कृपा करो साधुआं संतां साध संगत दे नाल मेरी सांझ बनी रवे। ते फिर अगो ओ कहिंदे ने कि सोग अग्न में मन ना व्यापै आठ पहर गुण गाव ये मेरे ते कृपा कर। आ जिहड़े निके निके मेरे फिक्र पए रहिंदे ने ना भी आ इन्नी कमाया चाहीदी आ कम करना घर का कदी कोई ढिला मिठा जां कुछ हो गया महाराज जी दया करके ते घर परिवार विच सारे सुख शांति रखी। एवें ना मैं चिंता च पिया रहा जिन्हां दे सिर ते चिंता चढ़ी है चौंकड़ी उन्हां कोल भी नहीं वजदी उन्हां दा भी ध्यान दूजे पासे लगा रहिंदा। सुख आनंद वाली जिंदगी दे क्यों क्योंकि तू सुखां दा सागर वा ते मैं तेरे चरणां विच आया तेरा दास बन के। महाराज सोग अगन में मन ना व्यापै आठ पहर गुण गाव ते अगों होर मंगिया होर मंगदे मारे कहिंदे ने स्वस्थ विवस्था हर की सेवा मध्यंत हर जापण। महाराज तेरी सेवा करनी आ क्योंकि तेरा हुक्म आ सेवा की आ तेरा हुक्म भी पैर रात रहिंदिया उठ के इशनान करो जो अमृत वेला होवे। ते महाराज इशनान तो मैं ता ही करूँगा ना जे मेरी देह तंदुरुस्त होगी ये भी मेरे ते कृपा करके स्वस्थ व्यवस्था मेरी जड़ी अवस्था वा मेरी जड़ा देह है मेरी इनू तंदुरुस्ती दे ये तंदुरुस्त होगी तो सवेरे मैं छाल मार के उठूँगा। तो जे मैं बीमार मंजी ते पिया होया तो मैं चाह के भी उठ के इशनान नहीं कर सकता चाह के भी तुर के गुरद्वारा गुरु साहब नहीं आ सकता। स्वस्थ व्यवस्था हर की सेवा तंदुरुस्ती दे ते तंदुरुस्ती लैके मैं खा खा के मंजे ते ना लेटता रहां फिर मैं उस तंदुरुस्ती नाल अमृत वेले उठा ते मैं फिर अपनी रसना तो जपा वाहे गुरु वाहे गुरु वाहे गुरु हर की सेवा मध्यंत हर जापण। ते जे इन्हां काम जिन्हों मंगना आ गया जिन्हों अमृत वेले उठना आ गया उहदे ते एक दिन की कृपा होएगी। अंतली पंक्ति गुरु अर्जन देव जी कहिंदे ने नानक रंग लगा परमेसर बहुड़ जन्म न छापण। जेडे ये मर्यादा निभाउणगे उन्हां दे मन दे उत्ते गुरु के नाम का रंग चढ़ जाएगा गुरु का प्यार इन्ना गाढ़ा होके उहदे उत्ते चढ़ जाएगा। मारे कहिंदे दुनिया उन्हूं डुला नहीं सकती ते मुड़ के जम्मण मरण दे गेड़ विच कदी नहीं आवेगा वह कदी भी नहीं आवेगा वह की बन जाएगा जीवन मुक्त संचावा चोला। मारे कहिंदे उहदे जिंदगी का चोला बड़ा सुचा ते पवित्र होएगा उहदे उत्ते कोई कलंक नहीं रह जाएगा कोई दाग नहीं रह जाएगा पिछले लगे हुए दाग सारे धुप जाणगे। ते मारे कहिंदे ने लोकी मर के मुक्ति लभदे आ जिन्हों मंगना आ गया जिन्हों अमृत वेले उठना आ गया वह जींदा ही मुक्त आ। ऐसिया मंगा गुरु ने भी मंगिया ने महापुरखा ने भी मंगिया ने दुनिया भी मंगती है पर दुनिया एवं निकिया निकिया कच्चिया मंगा मंगती। दुनिया का मंगना पता की है वगते हुए खूह ते एक राजे का काफिला खलो गया दुनिया ते कुछ भी नहीं मंगया दुनिया ने। जिमें आ मैं कई बार बड़ा सुनया खाण पीण वाले परौने आए उन्होंने घुट प्याल दिती किसी ने प्याल दिती तो ज़्यादा ही पी ली मुड़ के रात को रोटी की सुध भी ना रही पग कितें आप कितें पे रहे सवेरे उठ के चल गए बड़े खुश भी उन्हें बड़ी सेवा की थी। जिन्हों रोटी पानी की सुध नहीं उन्हें की खाना खाण वाले साढ़े वर्गे तुहाडे वर्गे खाते आ हर चीज़ में पनीर घ्यो प्रशादे दो तीन भावें सब्जियां लागे रखिया होण पता वा भी की खाधा की नहीं खाधा किन्ना खाणा किन्ना नहीं खाणा फिर खा के उहदे तो बाद आनंद नाल बह के गल्लां बातां भी करनियां ते ओह लोग खांदे कुछ भी नहीं मूँह मत्था लबेड़ के पग नक्क वींगा करके घर नूं चल जांदे ते कहिंदे सेवा बड़ी कुछ भी नहीं खाधा उहनां खाधा की उहनां ने खांदे गुरमुख ने। गुरमुखा दे विआह तुसां वेखे आ इन्हां लोकां दे कोल एक दो चीज़ उस तो अगे बाद कख भी नहीं इन्हां कोल ते गुरमुखां दे विआहां दे विच इन्ने पदार्थ बनदे सारे देसी घिओ दे बनदे आ भी वह दूर दूर तक समैलां जांदियां भी इन्हां दे घरां च कुछ बन रहा
ਉਹਨਾਂ ਨੇ ਕੀ ਕਹਿਣਾ, ਉਹਨਾਂ ਦਾ ਮੰਗਣਾ ਇੱਦਾਂ ਦੇ ਦੇ ਵੀ ਵਗਦੇ ਹੋਏ ਖੂਹ ਗਰਮੀਆਂ ਦਾ ਦਿਨ ਅਤੇ ਰਾਜੇ ਦਾ ਕਾਫਲਾ ਖਲੋ ਗਿਆ, ਕਹਿੰਦਾ ਖੂਹ ਬੜੇ ਕਮਾਲ ਦਾ ਪਾਣੀ ਵਗਦਾ, ਚਲੋ ਨਾਲੇ ਤਾਂ ਮੈਂ ਇਸ਼ਨਾਨ ਕਰ ਲਾਂ, ਪਾਣੀ ਮੈਂ ਵੀ ਪੀਣਾ, ਤੁਸੀਂ ਵੀ ਪੀਓ, ਘੋੜਿਆਂ ਨੂੰ ਵੀ ਪਿਆ ਲਓ। ਕਿਸੇ ਰਿਆਸਤ ਦਾ ਰਾਜਾ ਜਾਂਦਾ ਸੀ, ਉਹਨਾਂ ਨੇ ਸਾਰਿਆਂ ਨੇ ਪਾਣੀ ਦਾ ਆਨੰਦ ਲਿਆ, ਤੁਰ ਲੱਗਿਆ ਉਹ ਰਾਜਾ ਕਹਿੰਦਾ ਸਰਦਾਰ ਜੀ ਬੜਾ ਆਨੰਦ ਆਇਆ, ਸੇਕ ਬੜਾ ਸੀ, ਤੁਸੀਂ ਬੜੀ ਮਦਦ ਕੀਤੀ ਆ, ਕਿਤੇ ਲੋੜ ਪਊਗੀ ਤਾਂ ਕਿਤੇ ਆਇਓ, ਕੋਈ ਚੀਜ਼ ਮੰਗਣੀ ਹੋਊਗੀ ਤਾਂ ਲੋੜ ਪਾਓ ਤਾਂ ਸਿੱਧੇ ਹੀ ਆ ਜਾਓ। ਉਹ ਕਹਿੰਦੇ ਵੀ ਠੀਕ ਹੈ ਜੀ। ਉਹ ਕਹਿੰਦੇ ਜੀ ਤੁਹਾਡੇ ਦਰਬਾਰ 'ਚ ਉੱਥੇ ਕੋਈ ਲੰਘਣ ਨਹੀਂ ਦਿੰਦੇ। ਉਹਨਾਂ ਨੇ ਆਪਣਾ ਇੱਕ ਮੁੰਦਰੀ ਲਾ ਕੇ ਅਤੇ ਫੜਾਤੀ, ਕਹਿੰਦੇ ਵੀ ਜਦੋਂ ਆਉਣੀ ਆ ਆਹ ਨਾਲ ਲੈ ਕੇ ਆ। ਕਹਿੰਦੇ ਠੀਕ ਹੈ ਜੀ। ਗਰਮੀਆਂ ਲੰਘੀਆਂ, ਸਿਆਲ ਆ ਗਿਆ। ਸਿਆਲ ਜਦੋਂ ਆਇਆ ਨਾ, ਫੱਗਣ ਦਾ ਮਹੀਨਾ, ਅਤੇ ਉਦੋਂ ਸਾਡੀ ਉਹਨਾਂ ਦਿਨਾਂ ਦੇ ਵਿੱਚ ਤੂੜੀ ਮੁੱਕ ਜਾਂਦੀ ਹੈ, ਪਰਾਲੀ ਵੀ ਮੁੱਕ ਜਾਂਦੀ, ਸੁੱਕ ਸੱਕ ਤਾਂ ਮੁੱਕ ਹੀ ਜਾਂਦੀ ਹੈ ਨਾ, ਉਹ ਐਵੇਂ ਵੱਡਾਂ 'ਚੋਂ ਖੋਰੀ ਖਾਰੀ ਇਕੱਠੀ ਕਰਕੇ ਆਪਣਾ ਗੁਜ਼ਾਰਾ ਕਰਦੇ ਰਹਿੰਦੇ ਸਾਡੇ ਬੰਦੇ। ਉਹ ਸੁੱਕ ਮੁੱਕ ਗਈ ਅਤੇ ਉਹਨੂੰ ਪਤਾ ਨਾ ਲੱਗੇ ਵੀ ਤੂੜੀ ਚਾਹੀਦੀ ਆ, ਪਰਾਲੀ ਚਾਹੀਦੀ ਆ, ਅਤੇ ਆਲੇ ਦੁਆਲੇ ਸਾਰਿਆਂ ਕੋਲ ਮੁੱਕ ਗਈ ਹੈ ਅਤੇ ਲਿਆਈਏ ਕਿੱਥੇ। ਉਹਨੂੰ ਚੇਤਾ ਆ ਗਿਆ ਵੀ ਰਾਜਾ ਕਹਿੰਦਾ ਸੀ, ਉਹਨੇ ਰੇੜੀ ਜੁੱਤੀ, ਉਹਦੇ ਉੱਤੇ ਪੰਜ ਸੱਤ ਤੰਗੜ ਰੱਖੇ ਅਤੇ ਰਾਜੇ ਦੇ ਮਹੱਲਾਂ ਨੂੰ ਤੁਰ ਪਿਆ। ਜਦੋਂ ਮਹੱਲ ਦੇ ਅਗਲੇ ਪਾਸੇ ਜਾ ਕੇ ਗੱਡਾ ਖਿਲਾਰਤਾ ਤਾਂ ਸਿਪਾਹੀ ਕਹਿੰਦੇ ਆ ਵੀ ਸਰਦਾਰ ਜੀ ਇੱਥੇ ਕਿੱਥੇ ਲਿਆ ਕੇ ਖਿਲਾ ਰਿਹਾ ਗੱਡਾ ਤੁਹਾਂ। ਉਹ ਕਹਿੰਦਾ ਵੀ ਰਾਜੇ ਨਾਲ ਆਪਣੀ ਗੱਲ ਹੋਈ ਆ, ਉਹ ਕਹਿੰਦਾ ਸੀ ਕਿਤੇ ਲੋੜ ਪਊਗੀ ਅਤੇ ਆ ਜਾਓ, ਆ ਉਹਨੇ ਮੁੰਦਰੀ ਦਿੱਤੀ ਹੋਈ ਆ। ਉਹ ਕਹਿੰਦੇ ਵੀ ਰਾਜੇ ਕੋਲ ਕੀ ਲੈਣਾ। ਉਹ ਕਹਿੰਦਾ ਵੀ ਲੈਣਾ ਕੀ ਆ, ਸਾਡੀ ਤੂੜੀ ਮੁੱਕ ਗਈ ਆ, ਉਹਨੂੰ ਕਹਿਣਾ ਵੀ ਦੋ ਚਾਰ ਪੰਡਾਂ ਤੂੜੀ ਦੇ। ਉਹ ਕਹਿੰਦੇ ਆ ਵੀ ਵੇਖੋ ਗੱਲਾਂ, ਫਿਰ ਰਾਜਿਆਂ ਨੇ ਵੀ ਕਦੀ ਤੂੜੀ ਰੱਖੀ ਹੁੰਦੀ ਹੈ? ਏਡੇ ਤਗੜੇ ਦਰਵਾਜ਼ੇ 'ਤੇ ਆ ਕੇ ਮੰਗਿਆ ਹੀ ਅਤੇ ਕੀ ਚਾਰ ਕੱਖ ਹੀ ਮੰਗੀ ਰਾਜੇ ਕੋਲੋਂ, ਤਾਂ ਇਹੋ ਜਿਹੀ ਚੀਜ਼ ਮੰਗ, ਇੱਕੋ ਮੰਗ ਦੇ ਨਾਲ ਤੇਰੀਆਂ ਗਰੀਬੀਆਂ ਨਿਕਲ ਜਾਣ, ਕਦੀ ਤੈਨੂੰ ਮੰਗਣਾ ਹੀ ਨਾ ਪਵੇ, ਕਿਉਂਕਿ ਉਹ ਬਾਦਸ਼ਾਹ ਵਾ। ਅਤੇ ਉਹ ਆਖੇ ਨਹੀਂ ਨਹੀਂ, ਸਾਡੇ ਘਰ ਗੁੜ ਦੁੱਧ ਲਵੇਰੇ ਬਥੇਰੇ ਆ, ਸਾਡੀ ਤੂੜੀ ਮੁੱਕ ਗਈ, ਸਾਨੂੰ ਤੂੜੀ ਚਾਹੀਦੀ ਹੈ। ਉਹ ਵਿਦਵਾਨ ਲਿਖ ਰਹੇ ਸੀ ਵੀ ਕਈ ਬੰਦਿਆਂ ਨੂੰ ਇਹ ਵੀ ਨਹੀਂ ਪਤਾ ਲੱਗਦਾ ਵੀ ਕੀ ਮੰਗਣਾ ਅਤੇ ਕੀ ਨਹੀਂ ਮੰਗਣਾ। ਇਹ ਦੁਨੀਆਦਾਰੀ ਲੋਕ ਇੱਦਾਂ ਦੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਮੰਗਦੇ ਆ, ਅਤੇ ਗੁਰਮੁਖ ਕੀ ਮੰਗਦੇ ਆ? ਗੁਰਮੁਖ ਸਤਿਗੁਰ ਦੇ ਘਰ ਆਣ ਕੇ ਸਭ ਤੋਂ ਉੱਚੀ ਦਾਤ ਮੰਗ ਕੇ ਲੈ ਕੇ ਜਾਂਦੇ ਆ। ਜਦੋਂ ਉਹ ਆਣ ਕੇ ਕਹਿੰਦੇ ਆ ਭਈ ਮੰਗੋ ਰਾਮ ਤੇ ਇੱਕ ਦਾਨ, ਮੰਗੋ ਰਾਮ ਤੇ ਇੱਕ ਦਾਨ, ਮੰਗੋ ਰਾਮ ਤੇ ਸਗਲ ਮਨੋਰਥ ਪੂਰਨ ਹੋਵੇ, ਸਗਲ ਮਨੋਰਥ ਪੂਰਨ ਹੋਵੇ, ਸਗਲ ਮਨੋਰਥ ਪੂਰਨ ਹੋਵੇ, ਸਗਲ ਮਨੋਰਥ ਪੂਰਨ ਹੋਵੇ, ਸਿਮਰੋ ਤੁਮਰਾ ਨਾਮ, ਮੰਗੋ ਰਾਮ ਤੇ ਇੱਕ ਦਾਨ, ਰਾਮ ਤੇ ਇੱਕ ਦਾਨ, ਮੰਗੋ ਰਾਮ ਤੇ ਇੱਕ ਦਾਨ, ਰਾਮ ਤੇ ਕੰਮ ਚੱਲਦਾ ਹੀ ਚੰਗਾ ਰਹਿੰਦਾ। ਥੋੜੇ ਜਿਹੇ ਦਿਨ ਮੇਰੀ ਹਾਜ਼ਰੀ ਨਹੀਂ ਰਹੀ, ਸਾਡੇ ਫੌਜੀ ਸਾਹਿਬ ਢਿੱਲੇ ਪੈ ਗਏ। ਸਤਿਗੁਰ ਕਿਰਪਾ ਕਰਨ ਸੱਚੇ ਪਾਤਸ਼ਾਹ ਹਰ ਜੀਓ, ਦੁੱਧ ਨੂੰ ਸਦਾ ਸਲਾਹ ਹੀ ਪਿਆਰੇ, ਜਿ ਚਿਰ ਘੱਟ ਅੰਤਰ ਹੈ ਸਾਸਾ, ਹੇ ਰਾਮ ਹੇ ਪ੍ਰਭੂ ਪਰਮੇਸ਼ਰ ਇਹ ਮੇਰੇ ਅੰਦਰ ਦਇਆ ਕਰਕੇ ਮੇਰੀ ਮੰਗ ਪੂਰੀ ਕਰ। ਜਿੰਨਾ ਚਿਰ ਮੇਰੇ ਸਵਾਸ ਬੰਦ ਨਹੀਂ ਹੋ ਜਾਂਦੇ ਉਨਾ ਚਿਰ ਮੈਂ ਤੇਰਾ ਨਾਮ ਜਪਦਾ ਰਵਾਂ, ਅਤੇ ਜੇ ਤੇਰਾ ਨਾਮ ਭੁੱਲ ਜਾਏ, ਕਿਉਂਕਿ ਤੇਰੇ ਨਾਮ ਨਾਲ ਹੀ ਸਾਰੀਆਂ ਰੌਣਕਾਂ ਨੇ, ਤੇਰੇ ਨਾਮ ਦੇ ਵਿੱਚ ਹੀ ਸਾਰੀਆਂ ਬਰਕਤਾਂ। ਜਿਨ੍ਹਾਂ ਨੂੰ ਤੇਰਾ ਨਾਮ ਭੁੱਲ ਜਾਂਦਾ ਉਹਨਾਂ ਦਾ ਜੀਵਨ ਕਿੱਦਾਂ ਦਾ ਹੁੰਦਾ? ਮਹਾਰਾਜ ਦੱਸ ਰਹੇ ਹਨ, ਇੱਕ ਪਲਖਨ ਮੈਂ ਵਿਸਰੇ ਤੂੰ ਸਵਾਮੀ, ਜਾਣੋ ਬਰਸ ਪਚਾਸਾ। ਹੇ ਮਹਾਰਾਜ ਗਰੀਬ ਨਵਾਜ, ਜੇ ਤੂੰ ਮੈਨੂੰ ਇੱਕ ਖਿਨ ਪਲ, ਇੰਨਾ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਧਿਆਨ ਪਰਪੱਕ ਦਰਸਾਇਆ ਹੋਇਆ, ਜੇ ਤੂੰ ਮੈਨੂੰ ਅੱਖ ਝਮਕਣ ਦੇ ਸਮੇਂ ਵੀ ਭੁੱਲ ਜਾਏ ਤਾਂ ਮੈਨੂੰ ਇੰਜ ਲੱਗਦਾ ਜਿੱਦਾਂ 50 ਸਾਲ ਹੋ ਗਏ ਆ ਕਿਤੇ ਤੇਰਾ ਦਰਸ਼ਨ ਨਹੀਂ ਕੀਤਾ, ਜਿੱਦਾਂ 50 ਸਾਲ ਹੋ ਗਏ ਆ ਦੁੱਖਾਂ ਨੂੰ ਘੜੀਆਂ ਨੂੰ ਮੁੱਕਦੀਆਂ ਹੀ ਨਹੀਂ। 50 ਸਾਲ ਇਸ ਕਰਕੇ ਆਖਿਆ ਮਹਾਰਾਜ, ਕਹਿੰਦੇ ਨੇ ਸੁੱਖਾਂ ਦੇ ਸਾਲਾਂ ਦੇ ਸਾਲ ਬਤੀਤ ਹੋ ਜਾਂਦੇ ਆ, ਦੁੱਖ ਦੀ ਇੱਕ ਰਾਤ ਨਹੀਂ ਮੁੱਕਦੀ। ਉਹ ਸਾਰੀ ਰਾਤ ਲੋਕ ਅੱਖਾਂ ਖੁੱਲ੍ਹੀਆਂ ਰਹਿੰਦੀਆਂ, ਵਹਿੰਦੇ ਰਹਿੰਦੇ, ਕਦੋਂ ਦਿਨ ਚੜ੍ਹੇ, ਕਦੋਂ ਦਿਨ ਚੜ੍ਹੇ।
ਰੱਬਾ ਜਪਨਿਆਂ ਤੇ ਸੁੱਖ ਵਾ, ਜੇ ਨਹੀਂ ਜਪਦੇ ਤੇ ਦੁੱਖ ਇੰਨਾ ਆਣ ਕੇ ਪੈ ਜਾਂਦਾ ਵੀ ਉਹ ਇਦਾਂ ਲੱਗਦਾ ਜਿੱਦਾਂ 50 ਸਾਲ ਹੋ ਗਏ ਆ ਦੁੱਖ ਭੋਗਦਿਆਂ ਭੋਗਦਿਆਂ। ਇੱਕ ਘੜੀ 50 ਸਾਲਾਂ ਜਿੰਨੀ ਲੱਗਦੀ ਹੈ ਜੀ। ਸਦਾ ਸੇ ਪਾਈ ਮਹਾਰਾਜ ਦੇ ਅੱਗੇ ਅਰਦਾਸ ਕਰੋ, ਅਸੀਂ ਤੇ ਸਦਾ ਹੀ ਥੋੜੀ ਮੱਤਦੇ ਆ, ਕਦੀ ਵੀ ਸਾਨੂੰ ਮੰਗਣ ਦੀ ਜਾਚ ਨਹੀਂ ਆਈ। ਗੁਰੂ ਨੇ ਕਿਰਪਾ ਕੀਤੀ ਆ ਤੇ ਆਖਿਆ ਸਹਿਜ ਪਾਠ ਕਰਿਆ ਕਰੋ, ਬਾਣੀ ਪੜਿਆ ਕਰੋ। ਜਿਉਂ ਜਿਉਂ ਬਾਣੀ ਪੜ੍ਹਦੇ ਆ ਵਿੱਚੋਂ ਬੜੇ ਬੜੇ ਕੀਮਤੀ ਬਚਨ ਆਉਂਦੇ ਨੇ ਮਨ ਨੂੰ ਠੀਕ ਕਰਨ ਦੇ, ਮਨ ਦੀ ਸ਼ਾਂਤੀ ਪ੍ਰਾਪਤ ਕਰਨ ਵਾਸਤੇ ਬੜੇ ਬੜੀਆਂ ਉੱਤਮ ਯੁਗਤੀਆਂ ਬਾਣੀ ਵਿੱਚ ਆਉਂਦੀਆਂ ਨੇ। ਅਸੀਂ ਤੇ ਮੂਰਖ ਹੀ ਸਾਂ, ਪਰ ਗੁਰੂ ਕੀ ਬਾਣੀ ਨੇ ਸਿਆਣੇ ਕਰ ਦਿੱਤਾ ਹੈ, ਗੁਰੂ ਕੀ ਬਾਣੀ ਨੇ ਸਾਡੇ ਅੰਦਰ ਪ੍ਰਕਾਸ਼ ਕਰ ਦਿੱਤਾ ਹੈ ਜੀ। ਹੇ ਵਾਹਿਗੁਰੂ ਕਰਤੇ ਪੁਰਖ ਜੀ, ਤੂੰ ਆਪ ਹੀ ਚੰਗੀ ਮੱਤ ਦੇ, ਕਿਉਂਕਿ ਜੀਆਂ ਨੂੰ ਨਹੀਂ ਪਤਾ ਲੱਗਦਾ ਵੀ ਮੰਗਣਾ ਕੀ ਆ। ਆਲੇ ਦੁਆਲੇ ਖਲਾਰਾ ਇੰਨਾ ਪਿਆ ਹੋਇਆ ਵੀ ਉਹਨਾਂ ਵਿੱਚ ਹੀ ਮਨ ਪਰਚਿਆ ਹੋਇਆ, ਕਿਸੇ ਨੂੰ ਅੱਖਾਂ ਦਾ ਚਸਕਾ ਪਿਆ ਹੋਇਆ, ਕਿਸੇ ਨੂੰ ਜ਼ਬਾਨ ਦਾ ਚਸਕਾ, ਕਿਸੇ ਨੂੰ ਕੰਨਾਂ ਦਾ, ਕਿਸੇ ਨੂੰ ਕੁਝ ਰਸ ਵਾ, ਕਿਸੇ ਨੂੰ ਕੋਈ ਰਸ ਵਾ, ਆਲੇ ਦੁਆਲੇ ਖਲਾਰਾ ਹੀ ਬਹੁਤ ਜ਼ਿਆਦਾ ਅਤੇ ਅਸਲ ਗੱਲ ਦਾ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ। ਮਹਾਰਾਜ, ਜਦੋਂ ਤੁਸੀਂ ਕਿਸੇ ਨੂੰ ਮੱਤ ਦਿੰਦੇ ਹੋ ਤਾਂ ਵਸ ਦੀ ਰਸ ਦੀ ਦੁਨੀਆ ਵਿੱਚੋਂ ਉਹ ਸਿਆਣਾ ਬੰਦਾ ਆਉਂਦਾ ਅਤੇ ਆਣ ਕੇ ਤੇਰੇ ਕੋਲੋਂ ਅੰਮ੍ਰਿਤ ਵੇਲਾ ਮੰਗਦਾ, ਤੇਰੇ ਕੋਲੋਂ ਕੋਈ ਨਾਮ ਦੀ ਦਾਤ ਮੰਗਦਾ ਜਿਹੜਾ ਸਭ ਤੋਂ ਕੀਮਤੀ ਦਾਤ ਆ। ਤੂੰ ਆਪ ਕਿਰਪਾ ਕਰ, ਸਾਨੂੰ ਮੰਗਣ ਜੋਗੀ ਅਕਲ ਦਿਓ। ਹਰਜੀ ਵਾਰਿਆ ਸਜ ਹੀ ਤੇਰੇ ਨਾਮ ਮਿਟੋ ਬਲ ਜਾਈ। ਹੇ ਗਰੀਬ ਨਵਾਜ, ਜਿਨ੍ਹਾਂ ਨੇ ਤੇਰੇ ਨਾਮ ਦੀ ਕਦਰ ਪਾਈ ਉਹ ਤੇ ਕਹਿੰਦੇ ਸਦਕੇ ਜਾਈਏ ਤੇਰੇ ਤੋਂ ਤੇ ਸਦਕੇ ਤੇਰੇ ਨਾਮ ਤੋਂ, ਕਿਉਂਕਿ ਜਿਹੜਾ ਸੁੱਖ ਤੇਰੇ ਨਾਮ ਵਿੱਚ ਮਿਲਦਾ ਉਹ ਹੋਰ ਨਹੀਂ ਕਿਤੇ ਵੀ ਮਿਲਦਾ। ਭਾਈ ਹਮ ਸ਼ਬਦ ਮੂਹੇ, ਜਿੰਨਾ ਚਿਰ ਮਨੁੱਖ ਆਪਣੀ ਮੱਤ ਨਹੀਂ ਛੱਡਦਾ ਉਹਨਾਂ ਚਿਰ ਸੰਗਤ ਵਿੱਚ ਵੀ ਆਉਂਦਾ ਰਹੇ ਤੇ ਇਹਦੇ ਪੱਲੇ ਕੁਛ ਨਹੀਂ ਪੈਂਦਾ। ਸ਼ਬਦ ਨੂੰ ਪੜ੍ਹ ਕੇ ਵਿਚਾਰ ਕੇ ਜਿਨ੍ਹਾਂ ਨੇ ਸ਼ਬਦ ਦੀ ਗੱਲ ਮੰਨ ਲਈ ਉਹਨਾਂ ਦੇ ਅੰਦਰ ਦੀ ਜਿਹੜੀ ਬੁਰੀ ਮੱਤ ਸੀ ਉਹ ਮਰ ਗਈ। ਮਨੁੱਖ ਦਾ ਅੰਦਰੋਂ ਮਰਨਾ ਕੀ ਆ? ਬੁਰੀ ਮੱਤ, ਹੈਂਕੜਬਾਜ਼ੀ, ਉਹ ਜਿਹੜੀ ਹਉਂ ਹਉਂ ਕਰਦਾ ਉਹ ਇਹਦੀ ਅੰਦਰੋਂ ਮਰ ਜਾਣੀ ਆ। ਅਤੇ ਜਦੋਂ ਉਹ ਮਰ ਗਈ ਤਾਂ ਇਹਦੇ ਅੰਦਰੋਂ ਗੁਰਮੁਖਤਾਈ ਵਾਲਾ ਇੱਕ ਜੀਵਨ ਜਿਹੜਾ ਉਹ ਜਨਮ ਲੈ ਲਏਗਾ। ਉਹਨਾਂ ਚਿਰ ਇਹਦੇ ਅੰਦਰੋਂ ਗੁਰਮੁਖਤਾਈ ਨੇ ਨਹੀਂ ਜਨਮ ਲੈਣਾ ਜਿੰਨਾ ਚਿਰ ਇਹਦੇ ਅੰਦਰੋਂ ਹਉਮੈ ਹੰਕਾਰ ਵਾਲੀ ਮੱਤ ਮਰੀ ਨਾ। ਇਹ ਸ਼ਬਦ ਕਰ ਸਕਦਾ ਹੈ, ਬਾਣੀ ਦੀਆਂ ਇਹ ਬਰਕਤਾਂ ਹਨ। ਸ਼ਬਦ ਮੁਕਤੇ ਪਾਏ, ਸ਼ਬਦ ਨਾਲ ਹੀ ਮਾਰੇ ਕਹਿੰਦੇ ਨੇ ਸਾਨੂੰ ਬੁਰਿਆਈ ਤੋਂ ਮੁਕਤੀ ਮਿਲੀ ਆ, ਨਹੀਂ ਤੇ ਇਹ ਬੁਰਿਆਈ ਸਾਨੂੰ ਛੱਡਦੀ ਨਹੀਂ ਸੀ। ਬਾਰ ਬਾਰ ਉਹੋ ਹੀ ਗਲਤੀਆਂ ਗਨਾਹ, ਬਾਰ ਬਾਰ ਉਹੋ ਗਲਤੀਆਂ ਗਨਾਹ, ਗੁਰੂ ਕੇ ਸ਼ਬਦ ਦੇ ਦੁਆਰਾ ਇਹਨਾਂ ਚੀਜ਼ਾਂ ਤੋਂ ਸਾਡੀ ਖਲਾਸੀ ਹੋ ਗਈ ਹੈ। ਸ਼ਬਦ ਦੇ ਮਨ ਤਨ ਨਿਰਮਲ ਹੋਇਆ, ਸ਼ਬਦ ਦੇ ਦੁਆਰਾ ਮਨ ਅਤੇ ਤਨ ਦੋਵੇਂ ਚੀਜ਼ਾਂ ਨਿਰਮਲ ਸ਼ੁੱਧ ਹੋ ਗਈਆਂ ਨੇ। ਮਨ ਦਾ ਭਾਵ ਆ ਫੁਰਨੇ, ਨਿਤਨੇਮ ਕਰਦਿਆਂ ਕਰਦਿਆਂ, ਬਾਣੀ ਪੜ੍ਹਦਿਆਂ ਪੜ੍ਹਦਿਆਂ ਫੁਰਨੇ ਸ਼ੁੱਧ ਹੋ ਗਏ ਨੇ। ਅੱਗੇ ਇਹ ਕੰਮ ਹੁੰਦਾ ਸੀ, ਮੂੰਹ ਵਿੱਚੋਂ ਮੰਗ ਉੱਠਦੀ ਸੀ ਕਿ ਮੇਰਾ ਤਾਂ ਕਾਰੋਬਾਰ ਖੂਬ ਚੱਲੇ ਅਤੇ ਆ ਦੂਜਿਆਂ ਦਾ ਨਹੀਂ ਚੱਲਣਾ ਚਾਹੀਦਾ। ਹੁਣ ਇੱਦਾਂ ਦੀ ਨਹੀਂ ਗੀ ਗੱਲ, ਮੇਰੇ ਤਾਂ ਬੱਚੇ ਤਰੱਕੀ ਕਰਨ, ਮੇਰੇ ਬੱਚੇ ਵਰਗੀ ਤਰੱਕੀ ਦੂਜੇ ਦਾ ਬੱਚਾ ਨਾ ਕਰੇ, ਭੁੱਲ ਕੇ ਵੀ ਕਦੀ ਮੇਰੇ ਬੱਚੇ ਤੋਂ ਅੱਗੇ ਦੂਜਾ ਨਾ ਕੋ ਲੰਘ ਜਾਵੇ। ਅੱਗੇ ਤਾਂ ਇਹ ਗੱਲਾਂ ਚੱਲਦੀਆਂ ਹੁੰਦੀਆਂ ਸੀ, ਪਰ ਬਾਣੀ ਪੜ੍ਹਦਿਆਂ ਪੜ੍ਹਦਿਆਂ ਸ਼ਬਦ ਨੇ ਇਹ ਕਿਰਪਾ ਵਸਾਈ, ਜਿੱਥੇ ਆਪਣੇ ਕਾਰੋਬਾਰ ਦੀ ਸੁੱਖ ਮੰਗਦੇ ਹਾਂ ਉੱਥੇ ਦੂਜੇ ਦੀ ਵੀ ਮੰਗਦੇ ਹਾਂ, ਜਿੱਥੇ ਆਪਣੇ ਬੱਚੇ ਦੀ ਤੰਦਰੁਸਤੀ ਅਤੇ ਚੜ੍ਹਦੀ ਕਲਾ ਮੰਗਦੇ ਹਾਂ ਉੱਥੇ ਦੂਜਿਆਂ ਦੀ ਵੀ ਮੰਗਦੇ ਹਾਂ। ਹੁਣ ਹਰ ਗੱਲ ਵਿੱਚ ਅਸੀਂ ਕਹਿੰਦੇ ਹਾਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹਨੂੰ ਕਹਿੰਦੇ ਆ ਵੀ ਮਨ ਵੀ ਪਵਿੱਤਰ ਹੋ ਗਿਆ ਅਤੇ ਸਰੀਰ ਵੀ ਪਵਿੱਤਰ ਹੋ ਗਿਆ। ਮਨ ਕਰਕੇ ਬੁਰਾ ਸੋਚਦੇ ਨਹੀਂ, ਸਰੀਰ ਕਰਕੇ ਬੁਰਾ ਕਰਦੇ ਨਹੀਂ, ਇਹ ਸ਼ਬਦ ਦੀ ਕਿਰਪਾ ਹੋਈ ਹੈ ਜੀ। ਹਰ ਵਸਿਆ ਮਨ ਆਈ, ਤੇ ਜਦੋਂ ਤਨ ਤੇ ਮਨ ਦੋਨੋਂ ਪਵਿੱਤਰ ਹੋ ਗਏ ਤੇ ਰੱਬ ਉਸੇ ਵੇਲੇ ਆਣ ਕੇ ਚੌਂਕੜਾ ਮਾਰ ਕੇ ਅੰਦਰ ਬਹਿ ਜਾਂਦਾ, ਕਿਉਂਕਿ ਉਹ ਪਵਿੱਤਰ ਜਗ੍ਹਾ ਤੇ ਉਹਦਾ ਵਾਸਾ ਹੁੰਦਾ, ਉਹ ਗੰਦਗੀ ਵਿੱਚ ਆਣ ਕੇ ਨਹੀਂ ਬਹਿੰਦਾ। ਸ਼ਬਦ ਗੁਰਦਾਤਾ ਜਿਤ ਮਨ ਰਤਾ, ਇਹ ਤੇ ਸ਼ਬਦ ਹੈ ਜਿਹੜਾ ਉੱਚੀਆਂ ਸੁੱਚੀਆਂ ਦਾਤਾਂ ਦਿੰਦਾ।
जिस शब्द की कृपा दे नाल मेरा मन रंगया गया शब्द मन नू फड़ के रखता है एक थां डावा डोल नहीं होण दिंदा भी इधर चल गया इधर चल गया एक थां गुरु के चरणां विच टका के रखता यह शब्द की बरकत है जी शब्द ना जाने से अन्ने बोले पर जिन्हां लोकां ने बाणी नहीं पढ़ी जेड़े लोग नितनेम नहीं करते बाणी ना पढ़ते आ ना सुनते ने ना कथा कीर्तन सुन आते ने मारे कहते ने वह कौन ने शब्द ना जाने से अन्ने बोले वो अखा दे अन्ने ने ते कन्ना दे वो बोले ने क्योंकि उन्होंने संगत नहीं देखती बाकी दुनिया देखती है वो बोले ता ने उन्होंने कथा कीर्तन पाँगा नहीं वो नहीं चंगियां गल्लां लगदियां दुनिया दियां गल्लां बड़ियां स्वाद लगदियां ते मारे कहिंदे ने मेरे भाए ते जिन्हां नूं संगत नहीं देखदी वो अन्ने ने जिन्हां नूं गुरु की कथा कीर्तन नहीं चंगा लगदा वो बोले हन से किथे आए संसार मारे कहिंदे ने समझ नहीं लगदी भी दुनिया ते आए की करन ने मुख काम ते इहो ही सी गुरु का दर्शन संगत का दर्शन गुरु के बचना नूं सरवण करना यही ते मुख काम सी जिन्हां नूं ये ना चंगा लगा वो की करन आए हन जिन्हां ने सवेरे उठ के परमात्मा दे नाम का आनंद नहीं माणिया कथा कीर्तन का रस ही नहीं लिया जिन्हां ने मारे कहिंदे उन्होंने जन्म अपना बिरथा गवा लिया वो मत जानन कि असी इन्नी कमाई कर ली इन्नी जायदाद बना ली आ ये सब झूठिया चीजा ने असल जायदाद ते आ सी जिहड़ी संगत विच प्राप्त हुंदी है जिहड़ा इस संगत तों वांझा रह गया मारे कहिंदे ओह फिर कई जन्म जम्मेगा ते कई जन्म मरेगा लख 84 जून उपाई मानस कहो प्रभ दी वडियाई 84 लख जून आ केवल मनुखां नूं इह वडियाई दित्ती होई आ भी इन्हां चंगियां बिस्तरियां ते चंगियां चादरां गद्दियां ते चौंकड़ां मार के बहो ते नाम जपो सुख लो इत्थे तुहाडे नाम जपदिआं जपदिआं जे को बाहरों कुत्ता दौड़ के आ गया ना ते एक दो चार जाणे उस वेले उहदे मगर दौड़नगे क्योंकि इह कुत्तिआं बिल्लिआं दा थां ही नहीं इह थां है मनुखां दे बहण वास्ते जे बूहे राहीं कोई पंछी आ गया उहनूं भी उस वेले बाहर कढ के आउणगे भी इहनूं भी बाहर कढ के आओ क्योंकि उन्हां दा थां ही नहीं ये जिन्हां दा थां वा उहो ही इत्थे बहण ते उह सोभा पाउंदे ने ते जिहड़े उह थां होवे मनुखां दे बहण दा ते मनुख इत्थे आउंदे ही ना कोई किहे मोड़ ते खलोता होया कोई किते ताश लै के बैठा होया उन्हां नूं गरीब नवाज मारे कहिंदे ने इह कई वारी जम्मणगे ते कई वारी मरणगे क्योंकि इन्हां ने सत्कार नहीं कीता इस देह दा मारे कहिंदे मनुखा जन्म लैके भी लोकी जुएबाजियां ताश दे अड्डियां ते होर नशे पत्ते थां निंदिया चुगली वाले थां इदां दौड़ दौड़ के वड़दे आ निकलदे नहीं उत्थों जिद्दां गंदगी पई होवे ते उस गंदगी विच पै गए ने कीड़े वह बड़ा माड़ा थां वा उहनूं किते बाहर कढ़ो भी ते उह बाहर निकल के राजी नहीं उह मुड़ मुड़ के उहदे विच ही जांदे ਜਿਹੜੇ ਲੋਕ ਸੰਗਤ ਵਿੱਚ ਬਹਿ ਕੇ ਰਾਜੀ ਨਹੀਂ ਗੁਰੂ ਅਮਰਦਾਸ ਜੀ ਕਹਿੰਦੇ ਨੇ ਉਹ ਗੰਦਗੀ ਦੇ ਕੀੜੇ ਨੇ ਉਹ ਉਹਨਾਂ ਥਾਵਾਂ ਤੇ ਖੁਸ਼ ਰਹਿੰਦੇ ਹਨ ਮਨਖ ਮਨਮੁਖ ਮੁਗਤ ਗੁਬਾਰਾ ਮਾਰੇ ਕਹਿੰਦੇ ਨੇ ਮਨਮੁਖਤਾਈ ਦਾ ਗੁਬਾਰ ਉਹਨਾਂ ਦੇ ਮਨ ਨੂੰ ਚੜਿਆ ਹੋਇਆ ਮੂਰਖਤਾਈ ਦਾ ਗੁਬਾਰ ਇੰਨਾ ਚੜਿਆ ਵੀ ਜਿੱਦਾਂ ਸ਼ਦਾਈ ਬੰਦਾ ਨਾ ਕਿਸੇ ਨੂੰ ਚੰਗਾ ਸਮਝਦਾ ਹੀ ਨਹੀਂ ਤੇ ਕਿਸੇ ਦੀ ਮੰਨਦਾ ਹੀ ਨਹੀਂ ਸ਼ਦਾਈ ਬੰਦਾ ਕਹਿੰਦਾ ਵੀ ਮੈਂ ਹੀ ਚੰਗਾ ਵਾਂ ਬਾਕੀ ਦੁਨੀਆ ਸਾਰੀ ਪਾਗਲ ਆ ਮਾਰੇ ਕਹਿੰਦੇ ਉਹਨਾਂ ਮੂਰਖਾਂ ਨੂੰ ਸਮਝਾਉਣ ਜਾਓ ਨਾ ਤੇ ਉਹਨਾਂ ਤੁਹਾਡੀ ਗੱਲ ਨਹੀਂ ਸਮਝਣੀ ਉਹਨਾਂ ਨੂੰ ਗੁਬਾਰ ਚੜਿਆ ਹੋਇਆ ਸ਼ਦਾ ਚੜਿਆ ਹੋਇਆ ਦੁਨੀਆਦਾਰੀ ਦਾ ਉਹ ਉੱਥੇ ਹੀ ਚੰਗੇ ਰਹਿਣਗੇ ਆਪੇ ਕਰ ਵੇਖੇ ਮਾਰਗ ਲਾਏ ਭਾਈ ਅੰਤ ਨੂੰ ਗੁਰੂ ਅਮਰਦਾਸ ਜੀ ਕਹਿੰਦੇ ਨੇ ਭਾਈ ਤੁਸੀਂ ਆਏ ਹੋ ਤੇ ਉਹਨਾਂ ਵੱਲ ਵੇਖ ਕੇ ਇੱਕ ਤੇ ਤੁਸੀਂ ਹੰਕਾਰ ਨਾ ਕਰਿਓ ਤੇ ਇੱਕ ਕਿਸੇ ਦੀ ਨਿੰਦਿਆ ਨਾ ਕਰਿਓ ਕਿਉਂਕਿ ਤੁਸੀਂ ਆਏ ਜੇ ਤੇ ਸ਼ੁਕਰ ਕਰੋ ਤੁਸੀਂ ਵੀ ਆਪਣੇ ਆਪ ਨਹੀਂ ਆਏ ਆਪੇ ਕਰ ਵੇਖੇ ਮਾਰਗ ਲਾਏ ਭਾਈ ਤੁਹਾਡੇ ਤੇ ਮਿਹਰ ਦੀ ਨਜ਼ਰ ਹੋਈ ਪਰਮਾਤਮਾ ਦੀ ਤੇ ਉਹਨੇ ਬਾਹੋਂ ਫੜ ਕੇ ਤੇ ਤੁਹਾਨੂੰ ਰਾਹ ਦੱਸਿਆ ਵੀ ਆਹ ਰਾਹ ਗੁਰਦੁਆਰਾ ਬੁਰ ਸਾਹਿਬ ਨੂੰ ਜਾਂਦਾ ਜੇ ਰਾਹ ਤੇ ਹੋਰ ਵੀ ਬਥੇਰੇ ਸੀ ਮਾਰੇ ਕਹਿੰਦੇ ਤੁਹਾਨੂੰ ਬਾਹੋਂ ਫੜ ਕੇ ਜਿਹਨੇ ਲਿਆਂਦਾ ਤੁਸੀਂ ਉਹਦਾ ਸ਼ੁਕਰ ਕਰੀ ਚੱਲੋ ਇਸ ਬਿਨ ਅਬਰ ਨਾ ਕੋਈ ਕਿਉਂਕਿ ਤੁਹਾਡੇ ਸਾਡੇ ਵਿੱਚ ਇੰਨੀ ਅਕਲ ਨਹੀਂ ਵੀ ਕੋਈ ਇੱਥੇ ਕਥਾ ਕਰਨ ਆਵੇ
ਜਾਂ ਕੋਈ ਇੱਥੇ ਕਥਾ ਸੁਣਨ ਆਵੇ। ਮਹਾਰੇ ਕਹਿੰਦੇ ਨੇ ਕਿਸੇ ਨੂੰ ਉਹਨੇ ਬਿਠਾ ਤਾ ਵੀ ਤੂੰ ਬੋਲ, ਉਹ ਬੋਲਣ ਲੱਗ ਪਿਆ ਅਤੇ ਬੋਲਣ ਵਾਲੇ ਦੀ ਕੋਈ ਵਡਿਆਈ ਨਹੀਂ ਵੀ ਮੈਂ ਇੱਥੇ ਬੜੀ ਕਥਾ ਕਰਨਾ ਜਾਂ ਬੜਾ ਕੀਰਤਨ ਕਰਨਾ। ਕਿਸੇ ਨੂੰ ਆਖਿਆ ਤੂੰ ਬੋਲ, ਉਹ ਵਾਜਾ ਉਹਨੇ ਵਜਾ ਦਿੱਤਾ ਅਤੇ ਵਾਜਾ ਵੱਜਣ ਲੱਗ ਪਿਆ। ਕਈਆਂ ਨੂੰ ਆਖਿਆ ਵੱਜਦੇ ਹੋਏ ਵਾਜੇ ਨੂੰ ਸੁਣੋ ਅਤੇ ਉਹ ਸੁਣਨ ਲੱਗ ਪਏ। ਵਾਜਾ ਹੀ ਲਿਖਿਆ ਹੋਇਆ ਮਨੁੱਖਾਂ ਬਾਰੇ ਬਾਣੀ 'ਚ। ਮਹਾਰੇ ਕਹਿੰਦੇ ਆਪੇ ਜੰਤੀ ਜੰਤ ਹੈ ਪਿਆਰਾ, ਆਪੇ ਵੱਜੇ ਵਜਾਇਆ। ਮਹਾਰੇ ਜੰਤੀ ਕਹਿੰਦੇ ਨੇ ਜੰਤਰ ਨੂੰ, ਵੱਜਦੇ ਹੋਏ ਵਾਜਿਆਂ ਨੂੰ। ਆਹ ਜਿਹੜੇ ਵਾਜੇ ਵੱਜ ਰਹੇ ਨੇ ਇਹਨਾਂ ਨੂੰ ਵੀ ਵਜਾ ਰਿਹਾ ਅਤੇ ਵੱਜ ਰਹੇ ਨੇ, ਅਤੇ ਆਹ ਜਿਹੜੇ ਵੱਜਦੇ ਹੋਏ ਵਾਜੇ ਨੂੰ ਸੁਣਨ ਆਏ ਨੇ ਇਹਨਾਂ ਨੂੰ ਸੁਣਨ ਜੋਗਾ ਕੀਤਾ ਵਾ ਅਤੇ ਸੁਣਦੇ ਆ। ਜੇ ਉਹਦੀ ਕਿਰਪਾ ਨਾ ਹੋਵੇ ਤਾਂ ਨਾ ਵਾਜਾ ਵੱਜੇ ਅਤੇ ਨਾ ਕੋਈ ਇੱਥੇ ਬਹਿ ਕੇ ਸੁਣ। ਮਹਾਰੇ ਕਹਿੰਦੇ ਇੱਥੇ ਕੁ ਜੇ ਰਹਿਣਾ ਵਾ ਵੀ ਸਭ ਕੁਝ ਤੇਰੀ ਵਡਿਆਈ ਆ, ਮੇਰਾ ਇਹਦੇ ਵਿੱਚ ਕੋਈ ਬਾਤ ਨਹੀਂ ਜੀ। ਔਰ ਮਹਾਰੇ ਕਹਿੰਦੇ ਨੇ ਤੁਹਾਡਾ ਧੁਰ ਦਰਗਾਹ ਦਾ ਲੇਖ ਚੰਗਾ, ਤੁਹਾਡਾ ਪਰਮਾਤਮਾ ਦੇ ਘਰੋਂ ਚੰਗੇ ਅੱਖਰ ਪੈ ਗਏ ਨੇ ਤੁਹਾਡੇ ਹਿੱਸੇ ਵਿੱਚ, ਤਾਂ ਕਰਕੇ ਤੁਸੀਂ ਇੱਥੇ ਆ ਗਏ ਹੋ। ਉਹਨਾਂ ਦਾ ਮਾੜਾ ਲੇਖ ਲਿਖਿਆ ਹੋਇਆ ਅਤੇ ਆਪਣਾ ਮਾੜਾ ਲੇਖ ਉਹ ਹੁਣ ਬਦਲ ਨਹੀਂ ਸਕਦੇ। ਉਹ ਜਿਹੜੀ ਪੰਕਤੀ ਆਉਂਦੀ ਹੈ ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ, ਹੁਣ ਉਹਨਾਂ ਦੇ ਭਾਗ ਮੰਦੇ ਜੋ ਲਿਖ ਦਿੱਤਾ ਨਾ ਉਹ ਕਰਮ ਉਹਨਾਂ ਨੂੰ ਪ੍ਰੇਰਣਾ ਦਊਗਾ। ਜਿੱਦਾਂ ਦਾ ਕਰਮ ਹੋਊਗਾ ਉੱਦਾਂ ਦੀ ਅੰਦਰੋਂ ਪ੍ਰੇਰਣਾ ਆਊਗੀ ਅਤੇ ਉਹ ਉਸ ਪਾਸੇ ਨੂੰ ਚਲੇ ਜਾਣਗੇ। ਤੁਹਾਨੂੰ ਪ੍ਰੇਰਣਾ ਮਿਲੀ ਅਤੇ ਤੁਹਾਂ ਆਲੇ ਦੁਆਲੇ ਨਹੀਂ ਵੇਖਿਆ, ਸਿੱਧੇ ਤੁਸੀਂ ਇੱਥੇ ਆ ਗਏ। ਸਾਹਿਬ ਗਰੀਬ ਨਵਾਜ ਜੀ ਕਹਿੰਦੇ ਨੇ ਜੋ ਧੁਰ ਲਿਖਿਆ ਸੋ ਕੋਏ ਨਾ ਮਿਟੈ ਭਾਈ, ਇਹਨੂੰ ਮਿਟਿਆ ਨਹੀਂ ਜਾ ਸਕਦਾ। ਮਿਟਿਆ ਦਾ ਭਾਵ ਕਿ ਜੇ ਉਹ ਸਿੱਧੇ ਰਸਤੇ ਨਹੀਂ ਨਾ ਆਉਂਦੇ ਤਾਂ ਤੁਹਾਨੂੰ ਵੀ ਕੋਈ 100 ਬੰਦਾ ਭਟਕਾਉਣ ਵਾਲਾ ਹੋਵੇ ਭਟਕਾ ਤੁਹਾਨੂੰ ਵੀ ਨਹੀਂ ਸਕਦਾ। ਤੁਹਾਨੂੰ ਵੀ ਐਡਾ ਪੱਕਾ ਗੱਡ ਦਿੱਤਾ ਮਹਾਰਾਜ ਨੇ ਆਪਣੇ ਚਰਨਾਂ ਵਿੱਚ ਕਿ ਤੁਸੀਂ ਵੀ ਗੁਰੂ ਚਰਨਾਂ ਤੋਂ ਬਿਨਾਂ ਰਹਿ ਨਹੀਂ ਸਕਦੇ। ਕਰਤਾ ਕਰੇ ਸੋਈ, ਇਹ ਕਰਤੇ ਪੁਰਖ ਦੇ ਕੰਮ ਨੇ, ਜੋ ਉਹ ਕਰਦਾ ਉਹੋ ਹੀ ਮਨੁੱਖ ਦੇ ਜੀਵਨ ਵਿੱਚ ਹੁੰਦਾ ਹੈ ਜੀ। ਨਾਨਕ ਨਾਮ ਵਸਿਆ ਮਨੰਤਰ ਭਾਈ। ਇੱਕ ਦਿਨ ਫਿਰ ਕਿਰਪਾ ਹੁੰਦੀ ਆ ਮਹਾਰਾਜ ਕਹਿੰਦੇ ਆ ਜਿਹੜੇ ਸੱਚੇ ਆਸ਼ਕ ਨੇ ਰੋਜ਼ ਆਪਣੀ ਪ੍ਰੀਤ ਨੂੰ ਢਿੱਲਾ ਨਹੀਂ ਨਾ ਪੈਣ ਦਿੰਦੇ। ਇੱਕ ਦਿਨ ਫਿਰ ਪਰਮਾਤਮਾ ਦੇ ਘਰ ਵਿੱਚ ਜਿਹੜੀ ਸਭ ਤੋਂ ਕੀਮਤੀ ਦਾਤ ਵਾ ਉਹ ਰੋਜ਼ ਆਉਣ ਵਾਲਿਆਂ ਦੇ ਮਨ ਵਿੱਚ ਵੱਸ ਜਾਂਦੀ ਹੈ। ਅਤੇ ਉਹ ਸਭ ਤੋਂ ਕੀਮਤੀ ਦਾਤ ਕੀ ਆ? ਉਹ ਦਾਤ ਆ ਜਿਹਨੂੰ ਅਸੀਂ ਸੰਗਤ ਵਿੱਚ ਬਹਿ ਕੇ ਜਪਦੇ ਹਾਂ ਜੀ, ਸਤਨਾਮ ਸ੍ਰੀ ਵਾਹਿਗੁਰੂ। ਉਹ ਨਾਮ ਆਉਂਦਿਆਂ ਸਾਰ ਹੀ ਮਨੁੱਖ ਉੱਚੀ ਤੋਂ ਉੱਚੀ ਪਦਵੀਆਂ ਤੱਕ ਪਹੁੰਚ ਜਾਂਦਾ ਹੈ। ਮਹਾਰੇ ਕਹਿੰਦੇ ਇੱਕ ਦਿਨ ਫਿਰ ਕਿਰਪਾ ਜ਼ਰੂਰ ਹੋਵੇਗੀ। ਅਗਰ ਨਾ ਦੂਜਾ ਕੋਈ, ਇਹ ਤੁਸੀਂ ਮੰਨ ਲੈਣਾ ਵਾ ਵੀ ਨਾਮ ਦਾ ਦਾਤਾ ਕੇਵਲ ਸਤਿਗੁਰ ਵਾ, ਸਤਿਗੁਰ ਤੋਂ ਬਿਨਾਂ ਇਹ ਉੱਤਮ ਪਦਾਰਥ ਹੋਰ ਕਿਤੇ ਉਹ ਨਹੀਂ ਮਿਲਣਾ। ਜਿਹੜਾ ਜਿਹੜਾ ਵੀ ਸਤਿਗੁਰ 'ਤੇ ਭਰੋਸਾ ਰੱਖੇਗਾ ਮਹਾਰੇ ਕਹਿੰਦੇ ਉਹਦੀ ਝੋਲੀ ਜ਼ਰੂਰ ਭਰੂਗੀ। ਗੁਰੂ ਕਿਰਪਾ ਕਰੇ ਸੱਚੇ ਪਾਤਸ਼ਾਹ, ਸਾਰੇ ਝੋਲੀ ਅੱਡ ਕੇ ਮੰਗਣ ਹੀ ਆਏ ਹਾਂ, ਮੰਗ ਤੋਂ ਗੱਲ ਸ਼ੁਰੂ ਹੋਈ ਸੀ। ਅਤੇ ਮਹਾਰੇ ਕਹਿੰਦੇ ਮੈਂ ਐਸੀ ਦਾਤ ਤੁਹਾਡੀ ਝੋਲੀ ਵਿੱਚ ਪਾ ਦਿਆਂਗਾ, ਮੁੜ ਕੇ ਮੰਗਣ ਵਾਸਤੇ ਲੋੜ ਹੀ ਨਹੀਂ ਪਊਗੀ। ਨਾ ਕਿਸੇ ਅੱਗੇ ਹੱਥ ਅੱਡਣੇ ਪੈਣੇ ਨੇ, ਨਾ ਕਿਸੇ ਅੱਗੇ ਕੁਛ ਮੰਗਣਾ ਪੈਣਾ। ਸਤਿਗੁਰ ਮਿਹਰ ਕਰਨ, ਉਹ ਸਮਾਂ ਸਾਰਿਆਂ ਦੇ ਸਿਰ 'ਤੇ ਆਵੇ, ਸਭ ਦੀਆਂ ਭਾਵਨਾ ਪੂਰੀਆਂ ਹੋਣ, ਭੁੱਲਾਂ ਦੀ ਖਿਮਾ। ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਾਹਿਬਾਂ ਗੁਰ ਪ੍ਰਸਾਦ। ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਾਹਿਬਾਂ ਗੁਰ ਪ੍ਰਸਾਦ। ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਾਹਿਬਾਂ ਗੁਰ ਪ੍ਰਸਾਦ। ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਾਹਿਬਾਂ ਗੁਰ ਪ੍ਰਸਾਦ। ਇੱਕ ਓਅੰਕਾਰ ਸਤਿ
परसाद नानक मत पाई।